Sukh ਦਾ ਸਾਹ ਟੀਵੀ ਪ੍ਰੋਗਰਾਮ ਵੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਹੈਪੀ ਨਿਊ ਈਅਰ। ਵੈਲਕਮ ਟੂ ਦ ਈਅਰ 2018 ਤੇ ਅਸੀਂ ਤੁਹਾਨੂੰ ਵਧੀਆ ਹੈਲਥ ਵਿਸ਼ ਕਰ ਰਹੇ ਹਾਂ। ਸੁਖ ਦਾ ਸਾਹ ਟੀਵੀ ਪ੍ਰੋਗਰਾਮ ਸਹਿਯੋਗ ਹੋਮਿਓ ਕਲੀਨਿਕ ਵੱਲੋਂ ਪੇਸ਼ ਕੀਤਾ ਜਾਂਦਾ ਹੈ ਤੇ ਸਹਿਯੋਗ ਹੋਮਿਓ ਕਲੀਨਿਕ ਇੱਕ ਮਲਟੀ ਡਿਸਪਲਿਨਰੀ ਹੈਲਥ ਕਲੀਨਿਕ ਹੈਗਾ ਜਿਹਦੇ ਵਿੱਚ ਵੱਖ-ਵੱਖ ਹੈਲਥ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ including homeopathy, which is a very safe form of treatment for a variety of health conditions, as well as Sejok therapy, chiropractic services, acupuncture, and laser treatment, as well as nutritional counselling ਅਸੀਂ provide ਕਰ ਰਹੇ ਹਾਂ। ਤੇ ਇਸ ਪ੍ਰੋਗਰਾਮ ਦਾ ਮੇਨ ਮਕਸਦ ਹੈਗਾ ਵੀ ਅਸੀਂ ਤੁਹਾਨੂੰ ਐਜੂਕੇਟ ਕਰੀਏ ਕਈ ਤਰ੍ਹਾਂ ਦੀ ਕੰਡੀਸ਼ਨਸ ਅਸੀਂ ਇੰਡਿਓਰ ਕਰਦੇ ਐਕਸਪੀਰੀਅੰਸ ਕਰਦੇ ਹਾਂ ਤੇ ਅਸੀਂ ਉਹਨਾਂ ਬਾਰੇ ਤੁਹਾਨੂੰ ਐਜੂਕੇਟ ਕਰਨਾ ਵੀ ਉਹਨਾਂ ਦੇ ਕਾਰਨ ਕੀ ਹੈਗੇ ਆ as well as ਸਾਡੀ ਕਲੀਨਿਕਲ ਐਕਸਪੀਰੀਅੰਸ ਵਿੱਚੋਂ ਤੁਹਾਨੂੰ ਟਿਪਸ ਅਸੀਂ ਪ੍ਰੋਵਾਈਡ ਕਰੀਏ ਤਾਂ ਕਿ ਤੁਸੀਂ ਇਹ ਜਿਹੜੀ ਬਿਮਾਰੀਆਂ ਜਾਂ ਰੋਗ ਨੂੰ ਤੁਸੀਂ ਆਪ ਖੁਦ ਮੈਨੇਜ ਕਰ ਸਕਦੇ ਆ। So I'd like to welcome Parminder Kaur, who is our homeopath, to the show. Welcome, Parminder, to the show. Thank you so much, Jasleen, and ਸਾਰੇ ਤੋਂ ਪਹਿਲਾਂ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਵਾਂ ਸਾਲ ਬਹੁਤ-ਬਹੁਤ ਮੁਬਾਰਕ। ਜਿਸ ਤਰ੍ਹਾਂ ਜੈਸਲੀਨ ਹੋਰਾਂ ਨੇ ਦੱਸਿਆ ਹੈ ਕਿ ਸਾਡੀ ਕਲੀਨਿਕ ਦੀ ਕਲੈਕਟਿਵ ਅਪਰੋਚ ਇਹੀ ਹੈਗੀ ਹੈ ਕਿ ਤੁਹਾਨੂੰ ਘਰ ਬੈਠੇ ਐਜੂਕੇਟ ਕਰੀਏ ਅਲੱਗ-ਅਲੱਗ ਹੈਲਥ ਇਸ਼ੂਜ਼ ਨਾਲ, ਉਹਨਾਂ ਦੇ ਨਾਲ ਆਉਣ ਵਾਲੇ ਲੱਛਣਾਂ ਨਾਲ, ਸਿੰਪਟਮਸ ਨਾਲ, ਤਾਂ ਕਿ ਜੇ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਦਰਦਾਂ ਹੋ ਰਹੀਆਂ ਜਾਂ ਹੈਲਥ ਇਸ਼ੂ ਆ ਰਹੇ ਨੇ ਪਰ ਡਾਇਗਨੋਸਟਿਕਸ ਦੇ ਅੰਦਰ ਕੁਝ ਨਹੀਂ ਆ ਰਿਹਾ, ਤਾਂ ਜੇ ਤੁਸੀਂ ਸਫਰ ਕਰ ਰਹੇ ਹੋ ਯੂ ਹੈਵ ਟੂ ਲਿਸਨ ਟੂ ਯੋਰ ਬਾਡੀ ਫਸਟ। ਜੇ ਬਾਡੀ ਲੱਛਣ ਦੇ ਰਹੀ ਹੈ ਤਾਂ ਕੁਝ ਨਾ ਕੁਝ ਤਾਂ ਗਲਤ ਹੈ ਐਂਡ ਸਾਡੀ ਅਪਰੋਚ ਇਹੀ ਹੈਗੀ ਹੈ ਕਿ ਕਿਸ ਤਰ੍ਹਾਂ ਲੱਛਣਾਂ ਦੇ ਆਧਾਰ ਦੇ ਉੱਤੇ ਹੀ ਤੁਸੀਂ ਇਹ ਸਮਝ ਸਕੋ ਕਿ ਬਾਡੀ ਦੇ ਅੰਦਰ ਕਿੱਥੇ ਤੇ ਕੀ ਤੰਗੀ ਆ ਰਹੀ ਹੈ। ਸੋ ਜਿਸ ਤਰ੍ਹਾਂ ਅੱਜ ਦਾ ਸਾਡਾ ਟੌਪਿਕ ਐਜ਼ ਪਰ ਜੈਸਲੀਨ ਅਸੀਂ ਜਿਹੜਾ ਡਿਸਕਸ ਕਰਾਂਗੇ ਮੋਰ ਇਜ਼ ਰਿਲੇਟਡ ਟੂ ਆਰ ਰਿਬ ਪੇਨ ਐਂਡ ਥੋਰੈਸਿਕ ਪੇਨ। ਭਾਵ T1 to T12 ਸਾਡੇ ਜਿਹੜੇ ਬੈਕ ਦੇ ਮਣਕੇ ਨੇ ਉਹਨਾਂ ਦੇ ਅੰਦਰ ਤੇ ਫਰੰਟ ਜਿਹੜੀ ਸਟਰਨਮ ਹੈ ਤੇ ਉਹਦੇ ਨਾਲ ਰਿਲੇਟਡ ਜਿਹੜੀਆਂ ਸਾਡੀਆਂ ਪਸਲੀਆਂ ਨੇ ਉਹਨਾਂ ਦੇ ਵਿੱਚੋਂ ਕਿਤੇ ਵੀ ਓਰੀਜਨ ਹੋਣ ਵਾਲੀ ਦਰਦਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਇਹ ਦਰਦਾਂ ਕਿੰਨਾ ਕਾਰਨਾਂ ਕਰਕੇ ਹੋ ਸਕਦੀਆਂ ਨੇ, ਕਿੱਥੇ-ਕਿੱਥੇ ਹੋ ਸਕਦੀਆਂ। ਯੂ ਕੈਨ ਹੈਵ ਦ ਪੇਨ ਬਾਈ ਦ ਸਟਰਨਮ ਜਿਹਨੂੰ ਕਿ ਬ੍ਰੈਸਟ ਬੋਨ ਕਿਹਾ ਜਾਂਦਾ, ਉਹਦੇ ਆਲੇ ਦੁਆਲੇ ਦੋਵੇਂ ਪਾਸੇ ਦਰਦ ਹੋ ਸਕਦੀ ਹੈ, ਲੋਕੇਟਡ ਇਨ ਵਨ ਸਰਟਨ ਏਰੀਆ 'ਚ ਹੋ ਸਕਦੀ ਹੈ, ਪਿੱਛੇ ਤੁਹਾਡੀਆਂ ਪਸਲੀਆਂ ਦੇ ਵਿਚਕਾਰ ਹੋ ਸਕਦੀ ਹੈ, ਰੀੜ੍ਹ ਦੀ ਹੱਡੀ ਦੇ ਆਲੇ ਦੁਆਲੇ ਹੋ ਸਕਦੀ ਹੈ। ਦੇਰ ਕੁਡ ਬੀ ਸੋ ਮੈਨੀ ਡਿਫਰੈਂਟ ਲੋਕੇਸ਼ਨਸ ਤੇ ਉਹਨਾਂ ਦੇ ਅਲੱਗ-ਅਲੱਗ ਜਿਹੜੇ ਰੀਜ਼ਨ ਜਾਂ ਕਾਰਨ ਕਿਉਂ ਇਹ ਦਰਦਾਂ ਓਰੀਜਨ ਹੋ ਰਹੀਆਂ ਉਹਨਾਂ ਬਾਰੇ ਅਸੀਂ ਵਾਰੀ-ਵਾਰੀ ਗੱਲ ਕਰਾਂਗੇ ਤੇ ਕਿਸ ਤਰ੍ਹਾਂ ਇਹਨਾਂ ਨੂੰ ਮੈਨੇਜ ਕਰਨਾ ਹੈ ਉਹ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਈ ਵੁੱਡ ਵਾਂਟ ਟੂ ਨੋ ਫਰਮ ਡਾਕਟਰ ਜਸਲੀਨ, ਇਹ ਜਿਹੜਾ ਰਿਬ ਕੇਜ ਦੀ ਅਸੀਂ ਗੱਲ ਕਰ ਰਹੇ ਹੈਗੇ ਆ ਇਸ ਦਾ ਕੀ ਸਿਗਨੀਫਿਕੈਂਸ ਹੈ, ਇਹ ਸਾਡੇ ਸਰੀਰ ਦੇ ਅੰਦਰ ਕੀ ਰੋਲ ਪਲੇ ਕਰਦਾ ਹੈ ਤੇ ਕਾਹਦੇ ਲਈ ਹੈਗਾ ਔਰ ਇਹ ਕਿਸ ਤਰ੍ਹਾਂ ਸਾਡੇ ਲਈ ਬੈਨੀਫਿਟਡ ਹੈ, ਇਹ ਕਿੱਦਾਂ ਸਾਨੂੰ ਪ੍ਰੋਟੈਕਟ ਕਰਦਾ ਹੈ। So let's talk about that. Of course. So if we look at image number 1, ਤੁਹਾਨੂੰ ਇੱਕ ਪਿਕਚਰ ਦਿਖਾਈ ਜਾਂਦੀ ਹੈ ਜਿਹੜੀ ਸਾਡੀ ਰਿਬ ਕੇਜ ਹੈਗੀ ਆ ਐਂਡ ਜਿਹੜੀ ਰਿਬ ਕੇਜ ਹੈਗੀ ਆ ਇੱਕ ਤਾਂ ਹੈਗਾ ਮੋਸਟਲੀ ਜਿਹੜੀ ਪ੍ਰੋਟੈਕਸ਼ਨ ਹੈਗੀ ਸਾਡੇ ਇੰਟਰਨਲ ਆਰਗਨਸ ਦੀ। ਸੋ ਇਹਦੇ ਵਿਚਕਾਰ ਸਾਡੇ ਲੰਗਸ ਹੁੰਦੀਆਂ ਆ, ਸਾਡੀ ਹਾਰਟ ਹੁੰਦੀ ਹੈ, ਜਿਹੜੀ ਸਾਡੇ ਵਾਈਟਲ ਆਰਗਨਸ ਦੀ ਪ੍ਰੋਟੈਕਸ਼ਨ ਹੈਗੀ ਆ ਤੇ ਨਾਲੋਂ ਨਾਲ ਜਿਹੜੀ ਸਾਡੀ ਟਰੰਕ ਦੀ ਜਿਹੜੀ ਅਨੈਟਮੀ ਨੂੰ ਫਾਰਮ ਕਰਦਾ, ਨਾਲੋਂ ਨਾਲ ਜਿਹੜੀ ਸਾਡੇ ਰਿਬਸ ਹੈਗੀ ਆ, ਸਾਡੀ ਜਿਹੜੀ ਥੋਰੈਸਿਕ ਕੇਜ ਹੈਗਾ ਆ ਉਸਨੂੰ ਰਿਬ ਕੇਜ ਕਹਿੰਦੇ, ਉਹਨੂੰ ਐਕਸਪੈਂਸ਼ਨ ਦਿੰਦਾ ਤਾਂ ਕਿ ਜਿਹੜੀ ਸਾਡੇ ਲੰਗਸ ਫੁੱਲ ਸਕਦੀਆਂ ਹੈ। ਸੋ ਇਟਸ ਅ ਪ੍ਰੈਸ਼ਰ ਸਿਸਟਮ ਜਿਹੜੀ ਸਾਡੇ ਲੰਗਸ ਹੈਗੀਆਂ ਜਦੋਂ ਵੋਲੀਊਮ ਸਾਡੀ ਇਨਕਰੀਜ਼ ਹੁੰਦਾ ਤੇ ਅੰਦਰ ਅਸੀਂ ਏਅਰ ਲੈ ਸਕਦੇ ਹਾਂ ਤੇ ਜਦੋਂ ਉਹ ਲੰਗਸ ਜਦੋਂ ਸਾਡੀ ਰਿਬਸ ਥੱਲੇ ਨੂੰ ਮੂਵ ਹੁੰਦੀਆਂ ਦੈਨ ਦ ਏਅਰ ਕੈਨ ਗੈਟ ਆਊਟ ਐਂਡ ਵੀ ਕੈਨ ਬਰੀਥ ਤੇ ਸਾਨੂੰ ਆਕਸੀਜਨ ਮਿਲ ਸਕਦੀ ਹੈ। ਇਸ ਨੂੰ ਫਰਦਰ ਐਕਸਪਲੇਨ ਕਰਨ ਵਾਸਤੇ ਆਈ ਥਿੰਕ ਲੈਟਸ ਗੋ ਟੂ ਆਰ ਵੀਡੀਓ ਤੇ ਆਪਾਂ ਇਹ ਦੇਖੀਏ ਵੀ ਸਾਡੇ ਰਿਬਸ ਕਿੱਦਾਂ ਮੂਵ ਹੁੰਦੀਆਂ ਹੈ। ਸੋ ਲੈਟਸ ਵਾਚ ਦ ਵੀਡੀਓ। ਸੋ ਸਾਡੀ ਜਿਹੜੀ ਰਿਬਸ ਹੈਗੀ ਰਿਬ ਕੇਜ ਤੁਸੀਂ ਮੋਰਿਓਂ ਦੇਖ ਰਹੇ ਹੈਗੇ ਆ ਤੇ ਸਾਡੇ ਕੋਲ 12 ਰਿਬਸ ਹੈਗੀਆਂ ਆ, ਸਾਡੇ 12 ਥੋਰੈਸਿਕ ਵਰਟੇਬਰੇ ਨਾਲ ਅਟੈਚਡ ਹੈਗੀਆਂ ਤੇ ਤੁਸੀਂ ਦੇਖ ਰਹੇ ਜਿਸ ਤਰ੍ਹਾਂ ਸਾਡੇ ਸ਼ਟਰਸ ਹੁੰਦੇ ਜਾਂ ਵੈਨੀਸ਼ੀਅਨ ਬਲਾਈਂਡਸ ਹੁੰਦੀਆਂ ਉਹਦੇ ਵਾਂਗੂ ਉੱਤੇ ਥੱਲੇ ਹੁੰਦੀਆਂ ਆ। ਸਾਡੇ ਕੋਲ ਟਰੂ ਰਿਬਸ ਹੈਗੀਆਂ ਤੇ ਫਾਲਸ ਰਿਬਸ ਹੈਗੀਆਂ। ਟਰੂ ਰਿਬਸ ਸਾਡੇ ਬ੍ਰੈਸਟ ਬੋਨ ਦੇ ਨਾਲ ਅਟੈਚਡ ਹੈਗੀਆਂ ਤੇ ਫਾਲਸ ਰਿਬਸ ਥੱਲੇ ਹੁੰਦੀਆਂ ਜਿਹੜੀ ਕਾਰਟਿਲੇਜ ਨਾਲ ਅਟੈਚਡ ਹੁੰਦੀਆਂ ਤੇ ਤੁਸੀਂ ਦੇਖ ਸਕਦੇ ਵੀ ਜਿਹੜੀ ਰਿਬਸ ਹੈ ਇਹਦੀ ਇੱਕ ਤਾਂ ਬਾਹਰ ਨੂੰ ਮੋਸ਼ਨ ਹੁੰਦੀ ਹੈ ਤੇ ਉੱਤੇ ਚੁੱਕੀਆਂ ਜਾਂਦੀਆਂ ਤਾਂ ਕਿ ਜਿਹੜਾ ਸਾਡਾ thoracic capacity ਦੀ volume increase ਹੋ ਸਕਦੀ ਹੈ ਤੇ ਤੁਸੀਂ ਸਾਈਡ ਤੋਂ ਵੀ ਦੇਖ ਸਕਦੇ ਆ। again you can see how the ribs elevate ਤੇ ਸਾਡੀ ਜਿਹੜੀ ਅੰਦਰ ਜਿਹੜੀ ਰਿਬ ਕੇਜ ਦੀ capacity ਜਾਂ volume increase ਹੁੰਦੀ ਆ। ਹਾਂਜੀ, ਸੋ ਜਿਸ ਤਰ੍ਹਾਂ ਅਸੀਂ ਇਸ ਵੀਡੀਓ 'ਚ ਦੇਖਿਆ ਐਂਡ ਜਸਲੀਨ ਹੋਣੇ ਤੁਹਾਨੂੰ ਐਕਸਪਲੇਨ ਕੀਤਾ ਕਿ ਰਿਬ ਕੇਜ ਕਿੰਨੀ ਸੋਹਣੀ ਤਰੀਕੇ ਦੇ ਨਾਲ ਐਕਸਪੈਂਡ ਹੋ ਕੇ ਸਾਡੇ ਲੰਗਸ ਨੂੰ ਹਵਾ ਅੰਦਰ ਲਿਜਾਣ ਲਈ ਜਗ੍ਹਾ ਦਿੰਦਾ ਹੈ ਤੇ ਕਿਸ ਤਰ੍ਹਾਂ ਫਿਰ ਉਹ ਇਸ ਹਵਾ ਨੂੰ ਬਾਹਰ ਕੱਢਦਾ ਹੈ। ਇਸੇ ਹੀ ਤਰ੍ਹਾਂ ਉਹ ਫੈਸਿਲਿਟੇਟ ਕਰਦਾ ਹੈ ਇਨ ਆਰ ਬਰੀਥਿੰਗ ਐਜ਼ ਵੈਲ।
ਸੋ ਇਸ ਕਰਕੇ ਜਦੋਂ ਵੀ ਕੋਈ ਰਿਬ ਰਿਲੇਟਡ ਪ੍ਰੋਬਲਮ ਆਉਂਦੀ ਹੈ ਤਾਂ ਜ਼ਿਆਦਾਤਰ ਬਰੀਦਿੰਗ ਦੇ ਨਾਲ ਸਾਡੀ ਉਸ ਦੀ ਪੇਨ ਦਾ ਰਿਲੇਸ਼ਨ ਵੀ ਬਣ ਜਾਂਦਾ। ਸੋ ਇਹ ਚੀਜ਼ਾਂ ਅਸੀਂ ਹੌਲੀ ਹੌਲੀ ਅੱਗੇ ਜਾ ਕੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਈ ਵੁੱਡ ਲਾਈਕ ਟੂ ਡਿਸਕਸ ਦ ਫਸਟ ਰੀਜ਼ਨ, ਜਾਂ ਪਹਿਲਾ ਕਾਰਨ ਕੀ ਹੋ ਸਕਦਾ, ਜਾਂ ਮੁੱਢਲਾ ਕਾਰਨ, ਜਾਂ ਅਸੀਂ ਕਹੀਏ ਬਹੁਤ ਕਾਮਨ ਰੀਜ਼ਨ ਜਿਸ ਕਰਕੇ ਸਾਨੂੰ ਰਿਬ ਪੇਨ ਹੋ ਸਕਦੀ ਹੈ ਜੈਸਲੀਨ। So a very common reason is actually posture, right? So ਅਸੀਂ ਜਿਸ ਤਰ੍ਹਾਂ ਆਪਾਂ ਵੀਡੀਓ 'ਚ ਦੇਖਿਆ, ਪਿਕਚਰ 'ਚ ਵੀ ਦੇਖਿਆ ਹੈਗਾ, ਜਿਹੜੀ ਸਾਡੀ thoracic spine ਹੈਗੀ ਆ ਉਹਦੇ 'ਚ 12 ਹੱਡੀਆਂ ਹੈਗੀਆਂ, 12 vertebrae ਹੈਗੀਆਂ, ਤੇ ਉਹਦੇ ਨਾਲ ਨਾਲ ਸਾਡੇ ribs attached ਹੁੰਦੀਆਂ। ਸੋ ਪਿੱਛੋਂ ਲੈ ਕੇ ਮੋਰ ਤੱਕ ਆਉਂਦੀਆਂ in this sort of direction। And usually ਜਿਹੜੀ ਆਪਣੀ rib ਤੇ ਜਿਹੜਾ thoracic spine ਦੇ ਵਿਚਕਾਰ ਜਿਹੜੀ joint ਹੈਗੀ ਆ, ਇਸ ਨੂੰ ਅਸੀਂ costovertebral joint ਕਹਿੰਦੇ ਆ। And usually ਜਿਹੜੀ ਇਹ joints ਕਿਹੜੀ irritated ਹੋ ਜਾਂਦੀਆਂ ਜਦੋਂ ਸਾਡੀ thoracic spine movement ਸਹੀ ਨਾ ਹੋਵੇ ਜਾਂ restricted ਹੁੰਦੀ ਹੈ, ਜਾਂ ਜਿਹੜੀ posture, ਜਿਹੜੀ ਆਪਾਂ ਅੱਗੇ neck pain ਬਾਰੇ ਵੀ ਗੱਲ ਕੀਤੀ ਸੀ, ਜਿਹੜੀ rounded posture, ਜਿਹੜੇ ਸਾਡੇ shoulders ਮੋਰ ਨੂੰ ਹੁੰਦੇ, ਸਾਡਾ head ਮੋਰ ਨੂੰ ਹੁੰਦਾ ਆ, ਅਤੇ ਜਿਹੜੇ ਸਾਡੀ ਇਹ unnecessary forces ਸਾਡੇ joints ਵਿੱਚੋਂ ਜਾ ਰਿਹਾ ਹੈ, ਉਹਦੇ ਕਰਕੇ ਵੀ ਉਹ joint irritate ਹੋ ਸਕਦਾ। Now, actually, I've even had some patients recently with the cold weather, ਲੋਕੀ snow shoveling ਵੀ ਕਰ ਰਹੇ ਆ, so snow shoveling ਨਾਲ ਕੱਲੀ low back ਤੇ ਨਹੀਂ ਅਸਰ ਪੈਂਦਾ ਹੈਗਾ, ਸਾਡੇ upper back ਤੇ ਵੀ ਅਸਰ ਪੈਂਦਾ, and sometimes acute pain ਵੀ ਮਹਿਸੂਸ ਹੁੰਦੀ ਹੈ ਉਸ rib ਵਿੱਚ, just beside the spine ਉਹਨਾਂ ਨੂੰ ਮਹਿਸੂਸ ਹੁੰਦਾ ਹੈ। And they start to feel that sort of pain there. I did experience this pain, and definitely ਜਿਸ ਤਰ੍ਹਾਂ ਜੈਸਲੀਨ ਹੋਰਾਂ ਨੇ ਦੱਸਿਆ ਕਿ ਜੇ ਅਸੀਂ ਗਲਤ ਪਾਸਚਰ ਰੱਖ ਕੇ ਰਾਊਂਡਡ ਇੱਦਾਂ ਸ਼ੋਲਡਰ ਕਰਕੇ ਅਸੀਂ ਕੁੱਬ ਕੱਢ ਕੇ, ਜਿਹਨੂੰ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਵੀ ਬੈਠਦੇ ਹਾਂ, ਤਾਂ ਉਸ ਨਾਲ ਵੀ ਇਹ ਜਿਹੜੀ ਕੰਡੀਸ਼ਨ ਅਰਾਈਜ਼ ਹੋ ਸਕਦੀ ਹੈ। ਇਸ ਕੰਡੀਸ਼ਨ ਦੇ ਅੰਦਰ ਜਿਸ ਜੁਆਇੰਟ ਦੀ ਜਸਲੀਨ ਹੋਰਾਂ ਨੇ ਗੱਲ ਕੀਤੀ ਹੈ ਕਿ ਰਿਬਸ ਜਿੱਥੇ ਸਾਡੀ ਪਿੱਛੇ ਰੀੜ੍ਹ ਦੀ ਹੱਡੀ ਵਰਟੇਬਰਾ ਨਾਲ ਜਾ ਕੇ ਜੁੜਦੇ ਨੇ, ਉਹਨਾਂ ਦੇ ਵਿਚਕਾਰਲੇ ਕਾਰਟਲੇਜ ਤੋਂ ਇਹ ਰਿਬ ਹੌਲੀ ਜਿਹੀ ਸਲਿਪ ਹੋ ਜਾਂਦੀ ਹੈ ਬਿਕੋਜ਼ ਆਫ ਆਵਰ ਰੋਂਗ ਪਾਸਚਰ ਐਂਡ ਪ੍ਰੈਸ਼ਰ। ਗਲਤ ਲਿਫਟਿੰਗ ਦੇ ਨਾਲ, ਗਲਤ ਬੈਂਡਿੰਗ ਦੇ ਨਾਲ, ਜਾਂ ਫਿਰ ਜੇ ਸਾਨੂੰ ਅਸੀਂ ਜਿਹੜਾ ਅੱਜ ਕੱਲ੍ਹ ਦੇ ਵੈਦਰ ਦੇ ਅੰਦਰ ਸਰਦੀ ਜ਼ੁਕਾਮ ਖਾਂਸੀ ਕਾਮਨ ਹੈ, ਬਹੁਤ ਜ਼ਿਆਦਾ ਖੰਘ ਲੱਗਣ ਦੇ ਨਾਲ ਵੀ, ਬਾਰ-ਬਾਰ ਖੰਘਣ ਨਾਲ, ਕਿਉਂਕਿ ਉਹਦੇ ਨਾਲ ਵੀ ਇਹੀ ਮੂਵਮੈਂਟ ਹੁੰਦੀ ਹੈ, ਤਾਂ ਜਿਸ ਨਾਲ ਇਹ ਰਿਬ ਜਿਹੜੀਆਂ ਨੇ ਆਪਣੀ ਪੋਜੀਸ਼ਨ ਜਿੱਥੇ ਉਹ ਰੀੜ੍ਹ ਦੀ ਹੱਡੀ 'ਚ ਜੁੜਦੀਆਂ ਉੱਥੋਂ ਸਲਿਪ ਕਰ ਜਾਂਦੀ ਹੈ, ਔਰ ਉਸ ਦੇ ਨਾਲ ਬਹੁਤ ਸ਼ਾਰਪ ਪੇਨ ਤੁਹਾਨੂੰ ਇੱਕ ਉਸ ਪੁਆਇੰਟ ਤੇ ਹੀ ਹੁੰਦਾ ਹੈ ਜਿੱਥੋਂ ਕਿ ਉਹ ਪਸਲੀ ਮੂਵ ਹੋਈ ਹੈ। ਐਂਡ ਆਈ ਵਾਂਟ ਟੂ ਸ਼ੇਅਰ ਮਾਈ ਐਕਸਪੀਰੀਅੰਸ ਕਿ ਆਈ ਮਾਈਸੈਲਫ ਐਕਸਪੀਰੀਅੰਸ ਦੈਟ। ਮੈਨੂੰ ਇਹ ਨਹੀਂ ਪਤਾ ਚੱਲਿਆ ਕਿ ਰੀਜ਼ਨ ਵਾਜ਼ ਵਾਟ, ਬਿਕਾਜ਼ ਕਾਫੀ ਦੇਰ ਪੁਰਾਣੀ ਗੱਲ ਹੈ। ਦਰਦ ਦਾ ਪਤਾ ਚੱਲ ਰਿਹਾ ਸੀ ਵੀ ਐਸ ਇੱਕ ਪੁਆਇੰਟ ਤੇ ਅੰਗੂਠੇ ਦੇ ਥੱਲੇ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਸਕੈਪੂਲਾ ਹੈਗਾ ਜਾਂ ਸਾਡਾ ਮੋਢੇ ਦਾ ਜਿਹੜਾ ਬੋਨ ਹੈਗੀ ਹੈ, ਉਸ ਦੇ ਬਿਲਕੁਲ ਟੂਵਰਡਸ ਦਾ ਅਸੀਂ ਕਹੀਏ ਬੈਕਬੋਨ ਦੇ ਲਾਗੇ ਜਾ ਕੇ ਇੱਕ ਪੁਆਇੰਟ ਸੀਗਾ ਸਰਕੂਲਰ, ਜਿਹੜਾ ਮੈਨੂੰ ਬਹੁਤ ਦੁਖਾਉਂਦਾ ਸੀ। ਬੈਠਣ ਲੱਗੇ ਚੇਅਰ ਤੇ, ਕੰਮ ਕਰਨ ਲੱਗੇ, ਲਿਖਣ ਲੱਗੇ, ਘਰ ਦਾ ਕੰਮ ਕਰਨ ਲੱਗੇ, ਰੋਟੀ ਬਣਾਉਣ ਲੱਗੇ, ਉਹ ਪੁਆਇੰਟ ਤੰਗ ਕਰਦਾ। ਤੁਸੀਂ ਭਾਂਡੇ ਧੋ ਰਹੇ ਹੋ ਤਾਂ ਤੁਸੀਂ ਖੜ ਨਹੀਂ ਸਕਦੇ ਸਿੰਕ ਤੇ, ਕਿਉਂਕਿ ਉਸੇ ਪੁਆਇੰਟ ਦੇ ਅੰਦਰ ਦਰਦ ਹੋ ਰਿਹਾ। ਐਂਡ ਐਜ਼ ਆਈ ਵਿਜ਼ਿਟਡ ਮਾਈ ਕਾਇਰੋਪ੍ਰੈਕਟਰ, ਇਹਨਾਂ ਨੇ ਚੈੱਕ ਕੀਤਾ ਕਿ ਤੁਹਾਡੀ ਰਿਬ ਮੂਵ ਹੋਈ ਹੈ। ਐਂਡ ਇਨ ਵਨ ਐਡਜਸਟਮੈਂਟ, ਇੱਕ ਹੀ ਐਡਜਸਟਮੈਂਟ ਕਰਾਉਣ ਦੇ ਨਾਲ ਦੇ ਜਸਟ ਪੁਸ਼ ਦੈਟ ਰਿਬ ਬੈਕ ਇਨ ਟੂ ਪਲੇਸ, ਔਰ ਉਹ ਜਿਹੜਾ ਸ਼ਾਰਪ ਪੋਕਿੰਗ ਪੇਨ, ਜਿਹੜਾ ਇੰਝ ਲੱਗਦਾ ਸੀ ਵੀ ਕੋਈ ਨਾਈਫ ਖੁੱਭ ਰਿਹਾ ਜਦੋਂ ਵੀ ਮੈਂ ਕੋਈ ਕੰਮ ਕਰਦੀ ਸਾਂ, ਦੈਟ ਵਾਜ਼ ਗੋਨ। ਸੋ ਇਹ ਜਿਹੜਾ ਰਾਈਟ ਡਾਇਗਨੋਸਿਸ ਹੈਗਾ ਟੂ ਫਾਈਂਡ ਆਊਟ ਵਟ ਇਜ਼ ਦ ਰੀਜ਼ਨ ਤੇ ਉਹਨੂੰ ਝਟਪਟ ਦੂਰ ਕਰਨਾ, ਦਿਸ ਇਜ਼ ਵਟ ਇਜ਼ ਆਰ ਐਕਸਪੀਰੀਅੰਸ। ਸੋ ਇਸ ਤੋਂ ਇਲਾਵਾ ਦਿਸ ਇਜ਼ ਦ ਪ੍ਰਾਇਮਰੀ ਰੀਜ਼ਨ ਦੈਟ ਵੀ ਹੈਵ ਲਰਨਡ ਜੈਸਲੀਨ, ਕਿ ਸਲਿਪਿੰਗ ਆਫ ਦ ਰਿਬਸ ਜਾਂ ਫਿਰ ਰਿਬਸ ਦਾ ਮੂਵ ਹੋ ਜਾਣਾ ਜਿਸ ਨਾਲ ਇਹ ਦਰਦ ਹੋਣਾ। ਇਸ ਤੋਂ ਇਲਾਵਾ ਵਟ ਐਲਸ ਕੈਨ ਲੀਡ ਟੂ ਥੀਸ ਕਾਈਂਡ ਆਫ ਪੇਨ? ਸੋ if for that sort of pain, ਮੈਂ ਤੁਹਾਨੂੰ ਇੱਕ ਟਿਪ ਦਊਂਗੀ। ਜ਼ਰੂਰ। ਸੋ ਸਾਡੇ ਸਾਰਿਆਂ ਕੋਲ ਇੱਕ ਟਾਵਲ ਹੁੰਦਾ ਘਰ ਵਿੱਚ, ਸਾਡੇ ਕੋਲ ਜਿਹੜਾ ਸਟੈਂਡਰਡ ਸਾਈਜ਼ ਟਾਵਲ ਹੈਗਾ, and you can make a little roll out of it. Basically you take the towel, the lengthways ਉਹਨੂੰ 3 ਹਿੱਸਿਆਂ 'ਚ ਉਹਨੂੰ fold ਕਰ ਦੇਣਾ ਤੇ ਫਿਰ ਵਿੱਚ ਤੁਸੀਂ roll ਕਰ ਦੇਣਾ, and thickness ਆਪਣੀ liking ਤੇ dependent ਹੈਗਾ ਹੈ। ਐਂਡ ਤੁਸੀਂ ਇਹ ਕਰ ਸਕਦੇ ਵੀ ਜਿੱਥੇ ਉਹ ਤੁਹਾਨੂੰ ਪੇਨ ਹੋ ਰਹੀ ਹੈ ਤੁਸੀਂ ਲੰਮੇ ਪੈ ਕੇ ਇਹਦੇ ਉੱਤੇ ਲੰਮੇ ਪੈ ਸਕਦੇ। ਸੋ ਜਸਟ ਪੁੱਟ ਇਟ ਰਾਈਟ ਅੰਡਰ ਯਰ ਸਪਾਈਨ, ਤੇ ਤੁਸੀਂ ਫਲੋਰ ਤੇ ਲੰਮੇ ਪੈ ਸਕਦੇ ਐਂਡ ਜਸਟ ਸੌਰਟ ਆਫ ਬੈਂਡ ਓਵਰ ਇਟ ਅ ਲਿਟਲ ਬਿਟ, ਓਕੇ, ਤਾਂ ਕਿ ਤੁਹਾਡੀ ਜਿਹੜੇ ਮਸਲਸ ਤੇ ਨੂੰ ਥੋੜ੍ਹਾ ਰਿਲੀਫ ਮਿਲੂਗਾ, ਐਂਡ ਥੋੜ੍ਹੀ ਜਿਹੜੀ ਰਿਬ ਮੋਸ਼ਨ ਨੂੰ ਇਨਕਰੇਜ ਕਰਦਾ, ਬਿਕਾਜ਼ ਜਿਹੜੇ ਸਾਡੇ ਰਿਬਸ ਹੈਗੇ ਐਕਚੁਅਲੀ ਇਹਨਾਂ ਦੀ ਮੂਵਮੈਂਟ ਜ਼ਰੂਰੀ ਹੈਗੀ ਹੈ। restricted movement ਹੋਵੇ ਤੇ breathing is going to get difficult, talking is going to be difficult, ਹੱਸਣਾ difficult ਹੋਗਾ, right? So a lot of these functions are going to be very difficult. So ਜਿਹੜੀ movement is very important, and ਤੁਸੀਂ ਇਹ ਇੱਕ roller use ਕਰ ਸਕਦੇ ਆ। stores ਵਿੱਚ foam roller ਵੀ ਮਿਲਦਾ ਹੈਗਾ, ਤੁਸੀਂ ਦੇਖਿਆ ਹੋਗਾ, it's a hard foam, ਜਾਂ you can see it at, you know, fitness centers and things like that, ਜਾਂ you know, in big markets, but ਕਈ ਵਾਰੀ ਉਹ hard ਹੁੰਦੇ ਆ, so you can use something like that, but sometimes I'll get a towel ਸਾਰੇ ਘਰਾਂ 'ਚ ਹੈਗਾ, ਇਹਦੇ ਦੁਆਲੇ elastics ਪਾਓ, and you can definitely use something like that. Yeah.
ਸੋ ਇਸ ਤੋਂ ਇਲਾਵਾ ਦ ਸੈਕਿੰਡ ਮੇਨ ਰੀਜ਼ਨ ਜਿਹੜਾ ਅਸੀਂ ਜ਼ਿਆਦਾਤਰ ਨੋਟਿਸ ਕੀਤਾ ਹੈਗਾ ਐਂਡ ਦੈਟ ਇਜ਼ ਯੂਜੂਲੀ ਦ ਕੋਸਟੋਕੌਂਡਰਾਈਟਿਸ। ਇਹ ਕੰਡੀਸ਼ਨ ਜਿਹੜੀ ਹੈ ਅਗਲੇ ਪਾਸੇ ਚੈਸਟ ਬੋਨ ਦੇ ਆਲੇ ਦੁਆਲੇ ਦਰਦ ਪੈਦਾ ਕਰਦੀ ਹੈਗੀ ਹੈ। ਸੋ ਇਸ ਦੇ ਅੰਦਰ ਕੀ ਹੁੰਦਾ ਹੈ ਕਿ ਤੁਹਾਡੀ ਜਿਹੜੀ ਸਟਰਨਮ ਹੈ ਜਾਂ ਜਿਹਨੂੰ ਬ੍ਰੈਸਟ ਬੋਨ ਕਹਿੰਦੇ ਆ, ਜਿੱਥੇ ਜਾ ਕੇ ਰਿਬਸ ਜੁੜਦੀਆਂ ਨੇ ਉਹਨਾਂ ਦੇ ਵਿਚਕਾਰ ਕਾਰਟਿਲੇਜ ਹੁੰਦਾ ਹੈ, ਦੋ ਜੁਆਇੰਟਸ ਦੇ ਵਿਚਕਾਰ ਕਾਰਟਿਲੇਜ ਫॉर ਫ੍ਰੀ ਮੂਵਮੈਂਟ। ਜਿਸ ਅਸੀਂ ਕਿਹਾ ਕਿ ਰਿਬਸ ਦੀ ਫ੍ਰੀ ਮੂਵਮੈਂਟ ਹੋਣਾ ਜ਼ਰੂਰੀ ਹੈਗਾ, ਸੋ ਉਸ ਫ੍ਰੀ ਮੂਵਮੈਂਟ ਲਈ ਹੁੰਦਾ। ਬਟ ਜਦੋਂ ਇਹ ਕਾਰਟਿਲੇਜ ਇਨਫਲੇਮ ਹੋ ਜਾਂਦਾ ਤਾਂ ਇਹ ਜੁਆਇੰਟ ਇਰੀਟੇਟ ਹੁੰਦਾ, ਜਿਸ ਨਾਲ ਫਿਰ ਜਦੋਂ ਹੀ ਅਸੀਂ ਇਸ ਜੁਆਇੰਟ ਦੀ ਮੂਵਮੈਂਟ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਖੰਘੇ ਤਾਂ ਇੱਥੇ ਦਰਦ ਹੋਏਗਾ, we could have any movement breathing movement ਦੇ ਅੰਦਰ ਵੀ ਤੁਹਾਨੂੰ ਇੱਥੇ ਪਸਲੀਆਂ ਦੇ ਅੰਦਰ ਦਰਦ ਹੋਏਗਾ। ਸੋ ਇਹ ਕੰਡੀਸ਼ਨ ਜਿਹੜੀ ਹੈ ਜ਼ਿਆਦਾ ਕੋਈ ਐਕਸਰਸਾਈਜ਼ ਕਰ ਲੈਣ ਨਾਲ, ਕੋਈ ਝਟਕਾ, ਕੋਈ ਬਲੋ ਲੱਗ ਜਾਣ ਦੇ ਨਾਲ ਇਹ ਜਿਹੜੀ ਜੁਆਇੰਟਸ ਹੈਗੇ ਇਰੀਟੇਟ ਹੋਣ ਦੇ ਨਾਲ ਸਾਨੂੰ ਇਹ ਦਰਦ ਹੁੰਦਾ ਹੈ। ਪਰ ਇਹ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜੇ ਅਸੀਂ 5-6 ਵੀਕ ਵੇਟ ਕਰੀਏ ਤਾਂ ਇਹ ਚੀਜ਼ ਹੌਲੀ ਹੌਲੀ ਰਿਲੀਵ ਹੋਣ ਲੱਗਦੀ ਹੈ, ਨੈਚੁਰਲੀ ਰਿਲੀਵ ਹੋਣ ਲੱਗਦੀ ਹੈ। ਬਟ ਜੇ 4-5 ਵੀਕਾਂ 'ਚ ਤੁਹਾਨੂੰ ਉਸ 'ਚ ਰਿਲੀਫ ਨਹੀਂ ਮਿਲ ਰਿਹਾ, then there could be something else alarming that we do need to intervene ਜਾਂ ਫਿਰ ਇਸਦਾ proper diagnosis ਕਰਾਉਣਾ ਜ਼ਰੂਰੀ ਹੈਗਾ। So if somebody suffering from such a condition as costochondritis ਤਾਂ ਉਸ ਦੇ ਅੰਦਰ ਜਸਲੀਨ what they should do that can help them? Right, so ਆਪਾਂ image ਦੇਖ ਸਕਦੇ ਹਾਂ, there is image number 4 ਤੇ ਇਹਦੇ ਵਿੱਚ ਦਿਖਾਇਆ ਜਾਂਦਾ ਜਿਹੜੀ ਸਾਡੀ breast bone ਹੈਗੀ ਆ ਉਹਦੇ ਨਾਲ ਜਿਹੜੀ ਆਪਣੀ cartilage ਤੇ ਫਿਰ rib ਫਿਰ ਗਾਂ ਸ਼ੁਰੂ ਹੁੰਦੀ ਹੈ, ਇਹਦੇ ਵਿੱਚ inflammation ਹੋ ਜਾਂਦੀ ਹੈ। We just want to make sure that there's nothing else to the Parminder has explained. We want to make sure there's no chest issues, no heart issues, the infection now we ho sakda which is rare, but we make sure karna chahne hain। But often ਜਿਹੜੀ upper ribs ਹੈਗੀ ਆ, ਆਪਾਂ ਅੱਗੇ pregnancy back pain ਬਾਰੇ ਵੀ ਗੱਲ ਕੀਤੀ ਸੀ ਵੀ sometimes ਇਹ ਵੀ irritate ਹੋ ਸਕਦੀਆਂ ਆ, and you can use heat. Sometimes heat is relieving in that area, in the area of the cartilages there, and just watch and wait. Sometimes even ਜਿਹੜੀ ਆਹ cartilage pain ਹੈਗੀ ਆ, whether it's costochondritis or ਇੱਕ ਹੋਰ ਇੱਕ syndrome ਹੈਗਾ, TH syndrome ਹੈਗਾ ਆ, ਇੱਕ slipping rib syndrome ਵੀ ਹੈਗਾ ਜਿਹੜਾ cartilage ਨੂੰ ਵੀ mostly in the lower portion of the ribs impact ਹੋ ਸਕਦਾ ਆ। So ਜਿਨ੍ਹਾਂ ਨੂੰ costochondritis ਅੱਗੇ ਸੀਗਾ or ਜਾਂ ਕੋਈ injury ਸੀਗਾ ਉਸ area ਨੂੰ, later on in life ਉਹਨਾਂ ਨੂੰ slipping rib syndrome ਵੀ ਹੋ ਸਕਦਾ ਵੀ ਜਿਹੜਾ cartilage ਜਦੋਂ ਅਸੀਂ bend forward ਕਰਦੇ ਉੱਤੇ ਇੱਕ ਦੂਜੇ ਦੇ ਥੱਲੇ ਹੋ ਜਾਂਦਾ ਆ। For that you can use kinesiotaping in our clinic if you wanted to come in and we can show you how you can use that. Laser treatment also helps with that as well. ਹਾਂਜੀ, ਔਰ ਇੱਥੇ ਅਸੀਂ ਸੁਜੋਗ ਥੈਰੇਪੀ ਵੀ ਯੂਜ਼ ਕਰ ਸਕਦੇ ਹਾਂ ਕਿ ਜੇ ਇਹ ਫਰੰਟ ਤੁਹਾਡੀ ਰਿਬ ਦੇ ਅੰਦਰ ਦਰਦ ਹੋ ਰਿਹਾ ਹੈਗਾ ਤਾਂ ਅਸੀਂ ਹਮੇਸ਼ਾ ਅੱਗੇ ਵੀ ਐਕਸਪਲੇਨ ਕੀਤਾ ਹੈਗਾ ਕਿ ਸਾਡੇ ਹੱਥਾਂ ਦੇ ਅੰਦਰ ਪੂਰੀ ਬਾਡੀ ਦੇ ਕੋਰਸਪੋਂਡਿੰਗ ਪੁਆਇੰਟਸ ਹੈਗੇ ਨੇ। ਸੋ ਜੇ ਅਸੀਂ ਚੈਸਟ ਬੋਨ ਦੀ ਗੱਲ ਕਰੀਏ ਤਾਂ ਇਹ ਸਾਡਾ ਦਿਸ ਇਜ਼ ਆਵਰ ਹੈਡ ਸਕਲ, ਇਹ ਸਾਡੀ ਨੈਕ ਹੈਗੀ ਹੈ, ਐਂਡ ਦੈਨ ਦੇਅਰ ਔਨ ਦਿਸ ਇਜ਼ ਵਾਟ ਆਰ ਥੋਰੈਸਿਕ ਸਪਾਈਨ ਇਜ਼। ਸੋ ਇਹ ਥੋਰੈਸਿਕ ਸਪਾਈਨ ਜੇ ਅਗਲੇ ਪਾਸਿਓਂ ਦੁਖ ਰਹੀ ਹੈ ਤਾਂ ਅਗਲੇ ਪਾਸਿਓਂ ਅਸੀਂ ਇਸ ਦੀ ਮਸਾਜ ਕਰ ਸਕਦੇ ਹਾਂ। ਵੀ ਕੁਡ ਡੂ ਡਾਊਨਵਰਡ, ਈਵਨ ਜੇ ਬੈਕਬੋਨ ਜਾਂ ਅਸੀਂ ਥੋਰੈਸਿਕ ਸਪਾਈਨ ਪਿਛਲੇ ਪਾਸਿਓਂ ਸਾਡੀ ਦੁਖ ਰਹੀ ਹੈ ਤਾਂ ਵੀ ਹੈਵ ਟੂ ਡੂ ਮਸਾਜ ਇਨ ਦਿਸ ਏਰੀਆ। ਰਾਤ ਨੂੰ ਅਸੀਂ ਇਸ ਜਗ੍ਹਾ ਦੇ ਉੱਤੇ ਮੇਥੀ ਦਾਣਾ ਜਿਹੜਾ ਬਾਰੀਕ ਮੇਥੀ ਹੁੰਦੀ ਹੈ ਉਸ ਨੂੰ ਅਸੀਂ ਟੇਪ ਤੇ ਲਗਾ ਕੇ ਅਸੀਂ ਅੱਗੇ ਵੀ ਸ਼ੋ ਕੀਤਾ ਹੈਗਾ ਕਿ ਇਸ ਤਰ੍ਹਾਂ ਤੁਸੀਂ ਟੇਪ ਦੇ ਉੱਤੇ ਉਹਨੂੰ ਸਟਿਕ ਕਰ ਲਓ। ਤੇ ਜੇ ਸਾਡੀ ਰੀੜ ਦੀ ਥੋਰੈਸਿਕ ਸਪਾਈਨ ਪਿਛਲੇ ਪਾਸਿਓਂ ਦੁਖ ਰਹੀ ਹੈ ਤਾਂ ਅਸੀਂ ਅੰਗੂਠੇ ਦੀ ਪਿਛਲੇ ਪਾਸੇ ਦਿਸ ਇਜ਼ ਅ ਨੈਕ ਛੱਡ ਕੇ ਜਿੱਥੋਂ ਅੰਗੂਠਾ ਸ਼ੁਰੂ ਹੁੰਦਾ ਉਸ ਦੇ ਥੱਲੇ ਨੂੰ ਓਵਰਨਾਈਟ ਅਪਲਾਈ ਕਰ ਦੇਣਾ ਹੈਗਾ। ਤੇ ਜੇ ਸਾਨੂੰ ਇਹੀ ਚੀਜ਼ ਅੱਗੇ ਸਟਰਨਮ 'ਚ ਤੰਗ ਕਰ ਰਹੀ ਹੈ ਤਾਂ ਫਿਰ ਇੱਥੋਂ ਹੀ ਸਾਡੀ ਜਿਹੜੀ ਹੈ ਅੱਗੇ ਸਟਰਨਮ ਸ਼ੁਰੂ ਹੋ ਰਹੀ ਹੈ। ਸੋ ਇੱਥੋਂ ਅਸੀਂ ਇਸ ਨੂੰ ਅੰਦਰਲੇ ਪਾਸੇ ਰਾਤ ਨੂੰ ਓਵਰਨਾਈਟ ਟੇਪ ਕਰ ਸਕਦੇ ਹਾਂ, ਜਿਸ ਨਾਲ ਜਿਹੜੀ ਹੈ ਇਨਫਲੇਮੇਸ਼ਨ ਅਸੀਂ ਗੱਲ ਕੀਤੀ ਹੈਗੀ ਹੈ ਕਿ ਇਨ ਬਿਟਵੀਨ ਦਾ ਸਟਰਨਮ ਐਜ਼ ਵੈਲ ਐਜ਼ ਰਿਬ ਕੇਜ ਦੇ ਅੰਦਰ ਜਿਹੜੀ ਸੋਜਸ਼ ਹੈਗੀ ਆ ਉਹ ਘਟਾਈ ਜਾ ਸਕਦੀ ਹੈ ਤੇ ਜਿਸ ਨਾਲ ਤੁਹਾਨੂੰ ਆਰਾਮ ਮਹਿਸੂਸ ਹੋ ਸਕਦਾ ਹੈਗਾ। From there on, what else can lead to these pains? ਜਿਹੜੇ ਸਾਡੇ ribs ਇਹਨਾਂ ਦੇ ਵਿਚਕਾਰ muscles ਵੀ ਹੈਗੇ ਜਿਸ ਨੂੰ ਅਸੀਂ intercostal muscles ਕਹਿੰਦੇ ਆ, and ਉਹ different directions ਜਾਂਦੇ। We have external, internal, ਜਿਹੜੇ ਆਪਣੀ ribs ਦੀ motion ਨੂੰ help ਕਰਦਾ ਹੈਗਾ, ਨਾਲ ਥੋੜਾ ਜਿਹਾ ਸਾਨੂੰ sensation ਵੀ ਦਿੰਦਾ ਸਾਡੇ brain ਨੂੰ ਵੀ ਸਾਡੇ ਕਿੱਥੇ ਹੈਗੇ in space। But sometimes ਉਸ area 'ਚ ਥੋੜੇ tenderness ਜਾਂ soreness ਹੁੰਦਾ ਆ। So ਤੁਸੀਂ ਆਪਣੇ ਆਪ ਤੇ feel ਕਰ ਸਕਦੇ ਆ ਆਹ ਜਿਹੜੀ ਚੀਜ਼ ਹੈ this is the costal arch, ਇੱਥੇ ਸਾਡੀ breast bone ਜਾਂ sternum ਹੁੰਦੀ ਹੈ। So you can actually feel ਇੱਥੇ ਜਿਹੜੀ cartilage ਹੈਗੀ ਹੈ, so these are where the false ribs are, but you can follow the ribs, they almost feel like fingers coming down, right? So ਤੁਸੀਂ rib ਨੂੰ find ਕਰ ਸਕਦੇ ਆ, it's like a hard bone that you can feel। ਤੇ ਫਿਰ ਤੁਸੀਂ ਥੋੜਾ ਜਿਹਾ ਉਸ ਤੋਂ ਗਾਂ ਜਾਂ ਉੱਤੇ ਜਾਂ ਥੱਲੇ ਜਾ ਸਕਦੇ ਆ, ਇੱਕ groove ਵਿੱਚ ਚਲੇ ਜਾਊਗਾ and then next rib ਸ਼ੁਰੂ ਹੁੰਦੀ ਹੈ। So you can feel that portion there। ਤੇ ਇਹਦੇ ਵਿਚਕਾਰ muscles ਹੈਗੇ ਆ, and
ਇਹਨਾਂ ਨੂੰ ਤੁਸੀਂ self myofascial release ਕਰ ਸਕਦੇ ਆ so almost like a stretch massage for those little muscles ਜ਼ਿਆਦਾ movement ਨਹੀਂ ਹੈਗੀ ਕਿਉਂਕਿ ਉਹ muscles ਕਾਫੀ short ਹੈਗੀਆਂ but what you can do is ਤੁਸੀਂ ਆਪਣੇ fingers ਦੇ ਨਾਲ ਉਸ groove ਵਿੱਚ ਤੁਸੀਂ ਫੜ ਸਕਦੇ ਆ and just sort of push inwards like this towards the belly button okay ਜਾਂ ਤੁਸੀਂ outwards push ਕਰ ਸਕਦੇ ਆ towards the side of the body whichever direction ਤੁਹਾਨੂੰ feel ਹੁੰਦਾ you're getting a stretch and then ਤੁਸੀਂ ਉਹਨੂੰ pull ਕਰਕੇ and what you're going to do is you're going to take a deep breath in and then out okay so you're going to take a deep breath in and then out okay and then if you're going to go from the outside ਤੁਸੀਂ ਪਹਿਲਾਂ breath out ਕੱਢਣਾ ਹੈਗਾ so you're going to breathe all the way out ਤੇ ਫਿਰ ਤੁਸੀਂ ਖਿੱਚ ਕੇ ਫਿਰ ਅੰਦਰ ਨੂੰ breathe ਕਰਨਾ so you're going to breathe out first pull and then breathe in okay ਤਾਂ ਕਿ ਜਿਹੜੀ rib ਦੀ elevation ਹੋ ਜਾਂਦੀ that way it pulls the muscle and you can do this in different areas ਜਿੱਥੇ ਜਿੱਥੇ ਤੁਹਾਨੂੰ level ਹੈਗਾ and you can start to impact and influence those muscles there now ਤੁਸੀਂ stretching ਵੀ ਕਰ ਸਕਦੇ ਆ so if we go to image number 3 ਉਹਦੇ ਵਿੱਚ ਦਿਖਾਇਆ ਜਾਂਦਾ ਵੀ ਸਾਡੇ ਜਿਹੜੇ ਪਿਛਲੇ ਪਾਸੇ muscles ਹੈਗੇ ਜਿਹੜੇ ਸਾਡੇ ribs ਨੂੰ ਬਾਹਰ ਦੀ attach ਕਰਦੇ ਹੈਗੇ and that comes from our pelvis to our upper back ਤੇ ਉਹਨੂੰ ਵੀ ਤੁਸੀਂ stretch ਕਰ ਸਕਦੇ ਆ so I'll demonstrate the stretch right now what you're going to do is ਤੁਸੀਂ ਉੱਤੇ ਨੂੰ reach ਕਰਨਾ ਹੈਗਾ okay so ਬੈਠਿਆਂ you can just reach upwards ਤਾਂ ਕਿ ਉਹ muscles stretch ਹੋ ਜਾਣ okay ਸੋ ਇਸ ਤੋਂ ਇਲਾਵਾ intercostal neuritis that's another condition ਜਿਹੜੀ ਕਿ ਬੜੀ ਕਾਮਨ ਹੈ ਪਰ ਇਹਦੇ ਅੰਦਰ localized pain ਤੋਂ ਇਲਾਵਾ sensations ਬਦਲ ਜਾਂਦੀਆਂ ਜਿਸ ਤਰ੍ਹਾਂ ਮੈਂ ਦੱਸਿਆ ਸੀਗਾ ਵੀ what I experienced was my rib slipped or yeah moved ਤਾਂ ਫਿਰ ਉਹ ਇੱਕ ਹੀ ਪੁਆਇੰਟ ਦੇ ਵਿੱਚ ਦਰਦ ਜਿੱਥੋਂ ਹਿੱਲੀ ਆਪਣੇ ਜੋੜ ਤੋਂ ਸਿਰਫ ਉੱਥੇ ਹੀ ਦਰਦ ਹੁੰਦਾ ਸੀਗਾ but in this condition because the nerve is involved and nerve is inflamed ਤਾਂ ਉਹ nerve plexus ਦੇ ਅੰਦਰ ਜਦੋਂ ਉਹ ਵਰਟੀਬਰਾ ਕਿੱਥੋਂ ਕਿਹੜੇ ਲੈਵਲ ਤੋਂ ਨਿਕਲ ਕੇ ਪੂਰਾ ਸਾਡੇ ਰਿਬਸ ਤੇ ਚੈਸਟ ਤੱਕ ਕਿੱਥੇ ਤੱਕ ਸਪਲਾਈ ਕਰ ਰਹੀ ਹੈ ਰੈਪਿੰਗ ਅਰਾਊਂਡ ਪੇਨ ਹੋਏਗੀ ਸੋ ਵਿਚ ਮੀਨਸ ਪਿੱਛੋਂ ਰੀੜ ਦੀ ਹੱਡੀ ਤੋਂ ਸ਼ੁਰੂ ਹੋ ਕੇ ਜਿਵੇਂ ਮੈਨੂੰ ਜੱਫੀ ਪਾਉਂਦਾ ਹੋਇਆ ਦਰਦ ਮੇਰੇ ਫਰੰਟ ਨੂੰ ਆ ਰਿਹਾ ਹੈਗਾ ਇਸ ਤਰ੍ਹਾਂ ਦੀ ਪੇਨ ਜਿਹੜੀ ਹੈ ਉਹ ਸਾਨੂੰ ਜਿਹੜਾ ਨਿਊਰੋਲੋਜੀਕਲ ਪੇਨ ਜਾਂ ਨਰਾਈਟਿਸ ਦੀ ਪੇਨ ਹੁੰਦੀ ਹੈ ਇਹ ਪੇਨ ਦੇ ਅੰਦਰ ਤੁਹਾਨੂੰ ਨਮਨੈਸ ਕੀੜੀਆਂ ਚੱਲਣਾ ਜਾਂ ਬਰਨਿੰਗ ਸੈਂਸੇਸ਼ਨ ਇਸ ਤਰ੍ਹਾਂ ਦੀਆਂ ਜਿਹੜੀਆਂ ਸੈਂਸੇਸ਼ਨਸ ਮਹਿਸੂਸ ਹੁੰਦੀਆਂ ਹੈਗੀਆਂ and then this can also be treated with chiropractic care it can be treated with internal homeopathy ਔਰ ਇਹ ਵੀ ਜਿਹੜੀ ਕੰਡੀਸ਼ਨ ਹੈਗੀ ਹੈ ਗਲਤ ਮੂਵਮੈਂਟ ਦੇ ਨਾਲ ਕਿਉਂਕਿ ਨਰਵ ਇਰੀਟੇਸ਼ਨ ਇਟ ਕੁਡ ਬੀ ਬਿਕਾਜ਼ ਆਫ ਸਮ ਇਨਫੈਕਸ਼ਨ ਐਜ਼ ਵੈਲ ਜਿਹਦੇ ਨਾਲ ਕਿ ਇਹ ਇਰੀਟੇਟ ਹੋ ਕੇ ਸੁੱਜ ਜਾਂਦੀਆਂ ਨੇ ਤੇ ਫਿਰ ਉਸ ਏਰੀਆ ਦੇ ਅੰਦਰ ਜਿੱਥੇ ਜਿੱਥੇ ਸਪਲਾਈ ਕਰ ਰਹੀਆਂ ਇਸ ਤਰ੍ਹਾਂ ਦੀ ਐਬਨੋਰਮਲ ਸੈਂਸੇਸ਼ਨ ਜਿਹੜੀਆਂ ਉਹ ਪੈਦਾ ਕਰ ਸਕਦੀਆਂ ਹੈਗੀਆਂ Another important point is even with the neuritis is nerve irritation. So we have a patient ਜਿਹੜੇ ਸਾਡੇ clinic ਚ ਆ ਰਹੇ ਆ and unfortunately ਉਹਨੂੰ ਕਾਫੀ bad accident ਉਹਨਾਂ ਨੇ ਮਹਿਸੂਸ ਕੀਤਾ ਸੀ so he had multiple fractures in the ribs as well as the thoracic spine so ਅਸੀਂ ਉਹਨੂੰ ਕਾਫੀ conservatively ਆਪਾਂ treat ਕਰ ਰਹੇ ਆ but ਉਹ heal ਤਾਂ ਹੁੰਦਾ ਆ rib fractures ਕਾਫੀ painful ਹੁੰਦੀਆਂ ਪਰ ਉਹਦੇ ਵਾਸਤੇ ਕੁਛ ਨਹੀਂ ਕਰਨਾ you have to wait for them to heal ਅਸੀਂ ਉਹਨੂੰ ਬੰਨ ਨਹੀਂ ਸਕਦੇ ਕਿਉਂਕਿ we need to move them to breathe but you know ਕਿ icing recommend ਕਰਦੇ ਹੈਗੇ ਆ ਤੁਸੀਂ ਉਸ ਤੇ ice 15 ਮਿੰਟ ਤੋਂ ਵੱਧ ਨਹੀਂ ਲਾਉਣਾ ਹੈਗਾ and certain positions which ਤੁਸੀਂ ਲਾਉਣਾ if you have a rib fracture but once it starts to heal ਉਹਦੇ ਉੱਤੇ scar tissue ਕਾਫੀ ਬਣ ਜਾਂਦਾ ਸਾਨੂੰ ਪਤਾ ਅਸੀਂ ਅੱਗੇ ਗੱਲ ਕੀਤਾ ਵੀ ਜਦੋਂ ਇੰਜਰੀ ਹੁੰਦੀ ਆ ਸਾਡੀ ਬਾਡੀ ਜਿਹੜੀ ਦੁਆਲੇ soft tissues ਹੈਗੀ ਆ ਉਹ scar tissue ਬਣ ਜਾਂਦੀ ਉਹ ਵੱਖਰੇ ਵੱਖਰੇ directions ਵਿੱਚ ਉਹ heal ਹੁੰਦਾ ਤੇ ਉਹ ਇੰਨਾ strong ਨਹੀਂ ਹੁੰਦਾ so ਉਹ ਬਣ ਜਾਂਦੀ scar tissue ਤੇ ਜਦੋਂ ਅਸੀਂ move ਕਰ ਰਹੇ ਹਾਂ ਜਿਸ ਤਰ੍ਹਾਂ ਆਪਾਂ drive ਕਰ ਰਹੇ ਹਾਂ blind spot check ਕੀਤਾ ਜੋ ਵੀ rotation movements ਵੀ ਹੈਗੀਆਂ bending forward or back ਸਾਡੇ ribs ਨਾਲ move ਹੁੰਦੀਆਂ ਤੇ ਫਿਰ ਉਹ scar tissue break ਹੋ ਜਾਂਦਾ and you start to get that pain again so with that you can also have irritation to the nerve as well but nonetheless ਜੇ ਕੋਈ ਤੁਹਾਨੂੰ ਇਦਾਂ ਦੀ ਪ੍ਰੋਬਲਮ ਵਿੱਚ ਆਏ you're healing from a rib fracture ਜਾਂ ਤੁਹਾਨੂੰ joint irritation ਹੈਗੀ ਆ ਜਾਂ postural issues ਹੈਗੀਆਂ ਇੱਕ stretching or mobility exercise ਮੈਂ recommend ਕਰੂੰਗੀ so ਤੁਸੀਂ ਇਹ stick ਜਾਂ ਜੋ ਵੀ ਹੈਗਾ ਤੁਸੀਂ ਆਪਣੇ ਮਗਰ shoulders ਦੇ ਮਗਰ ਰੱਖਣਾ ਹੈਗਾ ਤਾਂ ਕਿ shoulder ਦੀ movement locked ਰਵੇ and then ਤੁਸੀਂ ਬੈਠਿਆਂ ਹੀ ਕਰਨਾ ਵੀ ਤਾਂ ਕਿ ਤੁਹਾਡੀ pelvis ਥੱਲੇ anchored ਹੋਵੇ ਤੇ ਸਿਰਫ ਤੁਹਾਡੀ thoracic spine ਦੀ motion ਹੋਵੇ so ਤੁਸੀਂ ਇਹਨੂੰ ਫੜ ਕੇ ਰੱਖਿਆ and what you're going to do is ਤੁਸੀਂ ਇਹਨੂੰ twist ਕਰਨਾ to the left and then twist to the right okay and you'll feel we ਸਿਰਫ ਤੁਹਾਡੀ thoracic spine move ਹੋ ਰਹੀ ਹੈ and again ਤੁਸੀਂ ਇਹ ਵੀ ਕਰ ਸਕਦੇ ਵੀ ਨਾਲ twist ਵੀ ਕੀਤਾ ਤੇ ਪਿੱਛੇ bend ਵੀ ਕੀਤਾ and then you can do the same thing on the other side and bend that way as well as
twist and then bend forward as well. Okay, so twist and then bend forward. ਤਾਂ ਕਿ ਜਿਹੜੀ ਤੁਹਾਡੀ thoracic spine movement ਥੋੜੀ encourage ਹੋਵੇ and you have less restricted motion in the ribs. And relief in the pain. Yeah. Yes. So ਇਸ ਤੋਂ ਇਲਾਵਾ ਜਿਸ ਤਰ੍ਹਾਂ ਅਸੀਂ ਹਮੇਸ਼ਾ ਦੱਸਦੇ ਹਾਂ ਕਿ ਜੇ ਅਸੀਂ ਕਲੀਨਿਕ ਦੇ ਅੰਦਰ ਮਲਟੀ ਡਾਇਮੈਂਸ਼ਨਲ ਅਪਰੋਚ ਯੂਜ਼ ਕਰਦੇ ਹਾਂ ਜਿਸ ਦੇ ਅੰਦਰ ਯੈਸ ਡੈਫੀਨਿਟਲੀ ਡਾਕਟਰ ਜਸਲੀਨ ਐਜ਼ ਅ ਕਾਇਰੋਪ੍ਰੈਕਟਰ ਪੇਸ਼ੈਂਟਸ ਦੀ ਮੂਵਮੈਂਟ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਦੀ ਰਿਸਟ੍ਰਿਕਟਡ ਮੂਵਮੈਂਟ ਹੈਗੀ ਹੈ ਕਿਹੜੀਆਂ ਐਕਸਰਸਾਈਜ਼ਸ ਕਰਨੀਆਂ ਉਹਨਾਂ ਨੂੰ ਗਾਈਡ ਕਰਦੇ ਨੇ ਆਕਿਊਪੰਚਰ ਪੇਸ਼ੈਂਟਸ ਤੇ ਯੂਜ਼ ਕਰਦੇ ਨੇ ਸ਼ੀ ਯੂਜ਼ਸ ਹਰ ਅਦਰ ਮਾਇਓਫੇਸ਼ੀਅਲ ਟੈਕਨੀਕਸ ਐਜ਼ ਵੈਲ ਐਂਡ ਸ਼ੀ ਯੂਜ਼ਸ ਲੇਜ਼ਰ ਥੈਰੇਪੀ ਔਨ ਦ ਪੇਸ਼ੈਂਟਸ ਵੀ ਯੂਜ਼ ਸੁਜੋਕ ਥੈਰੇਪੀ ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਅਸੀਂ ਕੰਬਾਈਨ ਕਰਦੇ ਹਾਂ ਇੰਟਰਨਲ ਮੈਡੀਕੇਸ਼ਨ ਦੇ ਵਿੱਚ ਹੋਮਿਓਪੈਥੀ ਔਰ ਉਸ ਦੇ ਵਿੱਚ ਅਸੀਂ ਹਮੇਸ਼ਾ ਤੁਹਾਨੂੰ ਦੱਸਦੇ ਹਾਂ ਕਿ ਹੋਮਿਓਪੈਥੀ ਜਿਹੜੀ ਹੈ ਅਲੱਗ-ਅਲੱਗ ਲੱਛਣਾਂ ਦੇ ਆਧਾਰ ਤੇ ਅਲੱਗ-ਅਲੱਗ ਸਿੰਪਟਮਸ ਦੇ ਆਧਾਰ ਤੇ ਹਰ ਪੇਸ਼ੈਂਟ ਨੂੰ ਅਲੱਗ ਮੈਡੀਸਨ ਦਿੱਤੀ ਜਾਂਦੀ ਹੈ ਇਹ ਨਹੀਂ ਹੈ ਕਿ ਬੈਕ ਪੇਨ ਹੈ ਤਾਂ ਇਹ ਇੱਕ ਦਵਾਈ ਹੈ ਸਾਰੇ ਜਣੇ ਬੈਕ ਪੇਨ ਦੀ ਇਹ ਦਵਾਈ ਖਾ ਸਕਦੇ ਨੇ ਇਟ ਡਜ਼ਨਟ ਹੈਪਨ ਲਾਈਕ ਦੈਟ ਜਿਵੇਂ ਕਿ ਕੋਈ ਬੈਕ ਪੇਨ ਦਾ ਪੇਸ਼ੈਂਟ ਹੈਗਾ ਜਿਹੜਾ ਕਿ ਥੋੜਾ ਜਿਹਾ ਵੀ ਹਿਲਦਾ ਜਿਸ ਤਰ੍ਹਾਂ ਡਾਕਟਰ ਜਸਲੀਨ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਦੀ ਐਕਸਰਸਾਈਜ਼ ਕਰਨੀ ਪਰ ਉਹ ਕਹਿੰਦਾ ਜੇ ਤਾਂ ਮੈਂ ਬਿਲਕੁਲ ਸਟਿਫ ਖੜਾ ਜਾਂ ਲੰਮਾ ਪਿਆ ਜਾਂ ਬੈਠਾ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਕਿਤੇ ਵੀ ਦਰਦ ਨਹੀਂ ਹੈ ਥੋੜਾ ਜਿਹਾ ਵੀ ਹਿਲਦਾ ਤਾਂ ਮੇਰੀਆਂ ਚੀਕਾਂ ਨਿਕਲ ਜਾਂਦੀਆਂ ਸੋ ਮੂਵਮੈਂਟ ਲੀਡਸ ਟੂ ਪੇਨ ਇਜ਼ ਦ ਬ੍ਰਾਇਨੀਆ ਰੈਮੇਡੀ ਅਸੀਂ ਉਹ ਦਵਾਈ ਦੇਵਾਂਗੇ ਕਿ ਥੋੜਾ ਜਿਹਾ ਵੀ ਮਰੀਜ਼ ਹਿਲਦਾ ਹੈ ਤਾਂ ਤਕਲੀਫ ਵੱਧਦੀ ਹੈ ਹੁਣ ਇੰਟਰਨਲ ਮੈਡੀਕੇਸ਼ਨ ਦੀ ਵੀ ਜ਼ਰੂਰਤ ਹੈ ਤਾਂ ਹੀ ਤਾਂ ਐਕਸਰਸਾਈਜ਼ਸ ਕਰ ਸਕਣਗੇ ਉਸ ਤੋਂ ਨਾਲ ਕਮਸ ਕਿ ਇੱਕ ਮਰੀਜ਼ ਆ ਉਹ ਕਹਿੰਦਾ ਵੀ ਨਹੀਂ ਮੈਂ ਚੱਲਦਾ ਫਿਰਦਾ ਵਾਂ ਤੁਰਿਆ ਫਿਰਦਾ ਤਾਂ ਮੇਰੀ ਬੈਕ ਬਿਲਕੁਲ ਚੰਗੀ ਹੈ ਜਿਉਂ ਹੀ ਮੈਂ ਬੈਠ ਗਿਆ ਜਾਂ ਲੇਟ ਗਿਆ ਰੈਸਟ ਐਗਰੀਵੇਟਸ ਮਾਈ ਮੋਸ਼ਨ ਰੈਸਟ ਨਾਲ ਦਰਦਾਂ ਵੱਧ ਜਾਂਦੀਆਂ ਤਾਂ ਦੈਨ ਰਸਟੌਕਸ ਇਜ਼ ਅ ਰੈਮੇਡੀ ਦੈਟ ਵੀ ਯੂਜ਼ ਇਨ ਅ ਪੇਸ਼ੈਂਟ ਕੋਈ ਮਰੀਜ਼ ਕਹਿੰਦਾ ਵੀ ਇਹ ਦਰਦ ਮੇਰੀ ਉਸ ਏਰੀਆ 'ਚ ਹੀ ਨਹੀਂ ਲੋਕੇਟਡ ਰਹਿੰਦੀ ਜਿਉਂ ਹੀ ਮੈਂ ਜਦੋਂ ਦੀ ਮੈਨੂੰ ਉਹ ਸੱਟ ਲੱਗੀ ਹੈ ਨਾ ਜਦੋਂ ਦਾ ਮੈਂ ਸਲਿਪ ਐਂਡ ਫਾਲ ਹੋਇਆ ਜਾਂ ਮੇਰਾ ਐਕਸੀਡੈਂਟ ਹੋਇਆ ਉਦੋਂ ਤੋਂ ਮੈਨੂੰ ਇਹ ਪ੍ਰੋਬਲਮ ਹੈ ਦੈਨ ਵੀ ਗੋ ਇਨਟੂ ਦੈਟ ਇੰਜਰੀ ਦੈਟ ਹੈਪਨਡ ਸੋ ਵੀ ਵਰਕ ਵਿਦ ਹਾਈਪਰਕਮ ਐਂਡ ਆਰਨਿਕਾ ਵਰਗੀਆਂ ਦਵਾਈਆਂ ਇਸ ਤੋਂ ਇਲਾਵਾ ਹੋਰ ਵੀ ਕਈ ਕੰਡੀਸ਼ਨਸ ਹੋ ਸਕਦੀਆਂ ਮਰੀਜ਼ ਕਹਿੰਦਾ ਖੰਘਦਾ ਵਾਂ ਤਾਂ ਪ੍ਰੋਬਲਮ ਹੁੰਦੀ ਹੈ ਜਾਂ ਫਿਰ ਮੈਂ ਸੇਕ ਦੇ ਅੰਦਰ ਜਦੋਂ ਟਕੋਰ ਦੇਣਾ ਤਾਂ ਮੇਰੀਆਂ ਚੀਕਾਂ ਨਿਕਲਦੀਆਂ ਗਰਮ ਸ਼ਾਵਰ ਮੈਂ ਲੈ ਨਹੀਂ ਸਕਦਾ ਵੀ ਜਦੋਂ ਹੀ ਮੈਂ ਸ਼ਾਵਰ ਲੈਣਾ ਮੇਰੀਆਂ ਦਰਦਾਂ ਛਿੜ ਜਾਂਦੀਆਂ ਕੋਈ ਮਰੀਜ਼ ਕਹਿੰਦਾ ਨਹੀਂ ਜੀ ਠੰਡ ਨਾਲ ਮੇਰੀਆਂ ਦਰਦਾਂ ਛਿੜਦੀਆਂ ਤੀਸਰਾ ਮਰੀਜ਼ ਕਹਿੰਦਾ ਨਹੀਂ ਸਭ ਕੁਝ ਠੀਕ ਹੈ ਸਿਰਫ ਇਹ ਹੈਗਾ ਜਦੋਂ ਹੀ ਮੈਂ ਬੈਠਦਾ ਤਾਂ ਇਹ ਦਰਦ ਸਿਰਫ ਉੱਥੇ ਨਹੀਂ ਰਹਿੰਦੀ ਇਹ ਤਾਂ ਮੇਰੀਆਂ ਲੱਤਾਂ 'ਚ ਚਲੀ ਜਾਂਦੀ ਹੈ ਜਾਂ ਇਹ ਦਰਦ ਮੈਨੂੰ ਪੂਰਾ ਜੱਫੀ ਪਾ ਕੇ ਗਾਹ ਨੂੰ ਆ ਜਾਂਦੀ ਹੈਗੀ ਹੈ ਕੋਈ ਮਰੀਜ਼ ਕਹਿੰਦਾ ਨਹੀਂ ਜੀ ਇਹ ਤਾਂ ਥੋਰੈਸਿਕ ਸਪਾਈਨ ਤੋਂ ਨਿਕਲਦੀ ਹੋਈ ਜਾਂ ਮੇਰੇ ਮੋਢਿਆਂ 'ਚੋਂ ਨਿਕਲਦੀ ਹੋਈ ਮੇਰੀਆਂ ਤਾਂ ਬਾਹਾਂ ਤੱਕ ਆ ਜਾਂਦੀ ਹੈ ਸੋ ਇਹ ਸਾਰੇ ਜਿਹੜੇ ਲੱਛਣ ਨੇ ਵੇਰੀਏਟ ਕਰਦੇ ਨੇ ਮਰੀਜ਼ ਨੂੰ ਇੱਕ ਦੂਸਰੇ ਤੋਂ ਅਲੱਗ ਕਰਦੇ ਨੇ ਤੇ ਨਾਲ ਦੀ ਨਾਲ ਉਸ ਦਵਾਈ ਵੱਲ ਇਸ਼ਾਰਾ ਕਰਦੇ ਨੇ ਜਿਹੜੀ ਮਰੀਜ਼ ਨੂੰ ਜ਼ਰੂਰੀ ਹੈ ਔਰ ਇੰਟਰਨਲ ਮੈਡੀਕੇਸ਼ਨ ਦੇ ਕੰਬੀਨੇਸ਼ਨ ਦੇ ਨਾਲ ਨਾਲ ਇਹ ਸਭ ਚੀਜ਼ਾਂ ਕੰਬਾਈਨ ਕਰਨ ਨਾਲ ਝਟਪਟ ਅਸੀਂ ਮਰੀਜ਼ ਨੂੰ ਰੋਗ ਮੁਕਤ ਜਾਂ ਫਿਰ ਦਰਦ ਮੁਕਤ ਕਰ ਸਕਦੇ ਹਾਂ ਸੋ ਜੇ ਤੁਸੀਂ ਇਹੋ ਜਿਹੀਆਂ ਕੋਈ ਵੀ ਕੰਡੀਸ਼ਨਸ ਨਾਲ ਸਫਰ ਕਰ ਰਹੇ ਹੈਗੇ ਹੋ ਤਾਂ ਤੁਸੀਂ ਸੁਜੋਗ ਹੋਮਿਓ ਕਲੀਨਿਕ ਦਾ ਸੰਪਰਕ ਕਰ ਸਕਦੇ ਹੋ ਐਂਡ ਬਿਫੋਰ ਆਈ ਗੋ ਜੈਸਲੀਨ ਇਫ ਯੂ ਨੀਡ ਟੂ ਐਡ ਐਨੀਥਿੰਗ all I'd like to add is ਜਿਹੜੀ rib pain ਹੈਗੀ ਹੈ it can be very painful. Yes, definitely. Very painful. I have. But proper mobility, stretching exercises, it conservatively ਠੀਕ ਹੋ ਸਕਦਾ ਹੈ just with the right guidance. Yeah. And you know there are a lot of videos online ਜਿਹੜੇ ਤੁਸੀਂ watch ਵੀ ਕਰ ਸਕਦੇ ਜਿਹੜੇ ਤੁਹਾਡੀ spinal mobility ਨੂੰ help ਕਰਦਾ ਹੈਗਾ because mobility in the spine is very important. As you know it affects the ribs. Yeah. So ਅਸੀਂ ਕਾਫੀ ਚੀਜ਼ਾਂ ਡਿਸਕਸ ਕੀਤੀਆਂ related to rib pain and thoracic pain. ਸੋ ਹੋਪਫੁਲੀ ਇਹ ਜੋ ਕੁਝ ਵੀ ਅਸੀਂ ਡਿਸਕਸ ਕੀਤਾ ਹੈ ਉਹ ਤੁਹਾਡੇ ਸਾਰਿਆਂ ਦੇ ਕੰਮ ਆਏਗਾ ਤੁਸੀਂ ਇਹ ਸਭ ਨੂੰ ਯੂਜ਼ ਕਰਕੇ ਸਾਨੂੰ ਫੀਡਬੈਕ ਦਿਆ ਕਰੋ ਤਾਂ ਕਿ ਸਾਡਾ ਹੌਸਲਾ ਅਫਜ਼ਾਈ ਹੋਏ ਤੇ ਅਸੀਂ ਹੋਰ ਵੀ ਅੱਛੇ ਟੌਪਿਕਸ ਲੈ ਕੇ ਆਈਏ ਜੇ ਤੁਸੀਂ ਕਿਸੇ ਪਾਰਟਿਕੂਲਰ ਹੈਲਥ ਇਸ਼ੂ ਬਾਰੇ ਚਾਹੁੰਦੇ ਹੋ ਕਿ ਅਸੀਂ ਡਿਸਕਸ ਕਰੀਏ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ at 6478562516 647 855 2516 So before as we always leave at the same note ਕਿ ਜੀ ਹੁਣ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਸਾਰੇ ਲੋ ਸੁਖ ਦਾ ਸਾਹ ਬਹੁਤ ਬਹੁਤ ਧੰਨਵਾਦ